ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਸਾਹਮਣੇ ਲਾਈਵ ਹੋਣ ਦਾ ਜਿਹੜਾ ਮਕਸਦ ਹੈ, ਉਹ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਬੜੀ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਨੌਜਵਾਨ ਜੋ ਦੇਖਣ ਦੇ ਵਿੱਚ ਤਾਂ ਸਿੱਖ ਨਜ਼ਰ ਆਉਂਦਾ ਹੈ, ਪਰ ਉਹਦੀ ਜਿਹੜੀ ਮਾਨਸਿਕਤਾ ਹੈ ਉਹ ਇੱਕ ਸਿੱਖੀ ਵਾਲੀ ਤਾਂ ਨਹੀਂ ਕਹੀ ਜਾ ਸਕਦੀ, ਅਤੇ ਉਹ ਹਿੰਦੂ ਹੋ ਸਕਦਾ, ਹਿੰਦੂ ਨਹੀਂ ਵੀ ਹੋ ਸਕਦਾ, ਅਤੇ ਪਤਾ ਨਹੀਂ ਕਿ ਉਹਦਾ ਕਿਹੜੇ ਧਰਮ ਨਾਲ, ਕਿਹੜੀ ਇਨਸਾਨੀਅਤ ਨਾਲ ਉਹਦਾ ਸੰਬੰਧ ਹੈ, ਪਰ ਮੈਨੂੰ ਤਾਂ ਉਹ ਮਾਨਸਿਕ ਰੋਗੀ ਹੀ ਨਜ਼ਰ ਆਇਆ। ਸੋ ਤੁਸੀਂ ਪਹਿਲਾਂ ਉਹਦੀ ਉਹ ਥੋੜ੍ਹੀ ਜਿਹੀ ਵੀਡੀਓ ਦੇਖ ਲਓ ਤਾਂ ਕਿ ਤੁਹਾਡੇ ਧਿਆਨ ਵਿੱਚ ਆ ਜਾਏ ਵੀ ਮੈਂ ਆਪ ਜੀ ਦੇ ਸਾਹਮਣੇ ਕੀ ਕਹਿਣ ਵਾਸਤੇ ਇੱਥੇ ਲਾਈਵ ਹੋਇਆ। ਜੈ ਹਿੰਦ, ਭਾਰਤ ਮਾਤਾ ਕੀ ਜੈ। ਮੈਂ ਇਹ ਪੁੱਛਣਾ ਚਾਹ ਰਹਾ ਹੂੰ, ਜਿਤਨੇ ਵੀ ਹਿੰਦੂ ਹੈ ਉਨਸੇ ਇਹ ਪੁੱਛਣਾ ਚਾਹ ਰਹਾ ਹੂੰ ਕਿ ਭਾਈ ਅਬ ਤੋ ਬੜਾ ਸਵਾਦ ਆ ਗਿਆ ਹੋਗਾ ਤੁਮ ਲੋਗ ਕੋ, ਬਹੁਤ ਮਜ਼ੇ ਆ ਗਏ ਹੋਂਗੇ ਅਬ ਤੋ। ਯੋਗਰਾਜ ਸਿੰਘ ਨੇ ਕਿਸਾਨ ਅੰਦੋਲਨ ਮੇ ਤੁਹਾਰੇ ਘਰ ਕੀ ਔਰਤੋ ਕੋ ਦੋ ਦੋ ਟਕੇ ਮੇ ਬਿਕਨੇ ਵਾਲੀ ਔਰਤੇ ਬਤਾ ਦਿਆ, ਅਬ ਤੋ ਬੜੇ ਖੁਸ਼ ਹੋ ਰਹੇ ਹੋਂਗੇ ਤੁਮ, ਮਜ਼ਾ ਆ ਰਹੇ ਹੋਂਗੇ ਤੁਮੇ। ਸੋ ਇਹ ਬੰਦਾ ਇੱਥੇ ਯੋਗਰਾਜ ਸਿੰਘ ਦੀ ਉਸ ਸਟੇਟਮੈਂਟ ਦਾ ਹਵਾਲਾ ਦੇ ਕੇ ਅਤੇ ਹਿੰਦੂ ਭਾਈਚਾਰੇ ਨੂੰ ਪ੍ਰਵੋਕ ਕਰ ਰਿਹਾ, ਉਹਨਾਂ ਨੂੰ ਉਕਸਾ ਰਿਹਾ ਕਿ ਤੁਸੀਂ ਵੀ ਸਿੱਖ ਭਾਈਚਾਰੇ 'ਤੇ ਜਾਂ ਕਿਸਾਨ ਅੰਦੋਲਨ ਦੇ ਵਿੱਚ ਕੋਈ ਇਹੋ ਜਿਹੀ ਹਰਕਤ ਕਰੋ ਜਾਂ ਇਹੋ ਜਿਹਾ ਕੋਈ ਵਰਤਾਰਾ ਕਰੋ ਜਿਹਦੇ ਨਾਲ ਕਿ ਉਹ ਅੰਦੋਲਨ ਜਿਹੜਾ ਉਹ ਕਮਜ਼ੋਰ ਪੈ ਜਾਏ ਜਾਂ ਜਿਹੜਾ ਮਾਹੌਲ ਹੈ ਉਹ ਖਰਾਬ ਹੋਵੇ। ਸੋ ਸਭ ਤੋਂ ਪਹਿਲਾਂ ਤਾਂ ਮੈਂ ਬੇਨਤੀ ਕਰਾਂਗਾ ਕਿ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਇਹ ਵੀਡੀਓ ਦੇਖੀ ਹੈ ਅਤੇ ਜਿਨ੍ਹਾਂ ਜਿਨ੍ਹਾਂ ਨੂੰ ਇਹਦੇ ਬਾਰੇ ਪਤਾ ਹੈ, ਹੋ ਸਕੇ ਤਾਂ ਇਹਦੇ 'ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰੋ, ਕਿਉਂਕਿ ਇਹੋ ਜਿਹੇ ਜਿਹੜੇ ਬੈਡ ਐਲੀਮੈਂਟਸ ਨੇ। ਹੁਣ ਦੇਖੋ ਇਹ ਗੱਲ ਕਰ ਰਿਹਾ ਵੀ ਯੋਗਰਾਜ ਸਿੰਘ ਨੇ ਇਹ ਗੱਲ ਕਹੀ ਸੀ ਮੁਗਲ ਕਾਲ ਦੇ ਸਮੇਂ ਹਿੰਦੂ ਔਰਤਾਂ ਨੂੰ, ਬੱਚੀਆਂ ਨੂੰ ਮੁਗਲ ਜਿਹੜੇ ਨੇ ਉਹ ਗਜ਼ਨੀ ਦੇ ਬਾਜ਼ਾਰਾਂ ਵਿੱਚ ਲਿਜਾ ਕੇ ਵੇਚ ਦਿੰਦੇ ਸੀ, ਗੁਲਾਮ ਪ੍ਰਥਾ ਉਹਨਾਂ ਨੇ ਉੱਥੇ ਬਣਾਈ ਹੋਈ ਸੀ। ਇੱਕ ਦੁੱਖ ਦੀ ਗੱਲ ਹੈ, ਉਹਨਾਂ ਨੇ ਉੱਥੇ ਉਹਦਾ ਕੋਈ ਮਜ਼ਾਕ ਨਹੀਂ ਬਣਾਇਆ ਜਾਂ ਉਹਨਾਂ ਨੇ ਕੋਈ ਉਹਨੂੰ ਕਿਸੇ ਗਲਤ ਤਰੀਕੇ ਨਾਲ ਨਹੀਂ ਕਿਹਾ, ਲੇਕਿਨ ਇਹ ਇਤਿਹਾਸਕ ਫੈਕਟ ਹੈ, ਇਹਨੂੰ ਅਸੀਂ ਝੁਠਲਾ ਨਹੀਂ ਸਕਦੇ। ਸੋ ਉਹਨਾਂ ਦੀ ਸਟੇਟਮੈਂਟ ਨੂੰ ਹਵਾਲਾ ਬਣਾ ਕੇ ਇਹ ਨੌਜਵਾਨ ਜਿਹੜਾ ਹੈ ਇਹ ਹਿੰਦੂ ਭਾਈਚਾਰੇ ਨੂੰ ਭੜਕਾ ਰਿਹਾ ਹੈ ਕਿਸਾਨ ਅੰਦੋਲਨ ਦੇ ਖਿਲਾਫ। ਇਹਦੇ ਵਿੱਚ ਹੋਰ ਵੀ ਅੱਗੇ ਬਹੁਤ ਕੁਝ ਬੋਲਦਾ, ਤੁਸੀਂ ਥੋੜਾ ਜਿਹਾ ਹੋਰ ਸੁਣ ਲਵੋ। ਯੋਗਰਾਜ ਸਿੰਘ ਨੇ ਇਹ ਸਟੇਟਮੈਂਟ ਦਿਆ ਕਿਸਾਨ ਅੰਦੋਲਨ ਕੇ ਅੰਦਰ ਕਿ ਹਿੰਦੂ ਕੀ ਔਰਤੇ ਦੋ ਦੋ ਟਕੇ ਮੇਂ ਬਿਕਤੀ ਥੀ ਔਰ ਉਨਕੋ ਹਮਨੇ ਬਚਾਇਆ। ਤੂੰ ਸਾਲੇ ਪਹਿਲੇ ਆਪਣਾ ਘਰ ਤੋਂ ਬਚਾ ਲੇ ਯੋਗਰਾਜ ਸਿੰਘ, ਤੂੰ ਕਿਆ ਹਿੰਦੂ ਕੀ ਔਰਤੋਂ ਕੋ ਬਚਾਏਗਾ, ਤੂੰ ਤਾਂ ਉਨਕੇ ਨਾਮ ਪੇ ਦਾਗ ਹੈ ਜਿਨ੍ਹਾਂ ਨੇ ਬਚਾਇਆ ਹੋਗਾ। ਲੇਕਿਨ ਇਹ ਕਿਆ ਸਟੇਟਮੈਂਟ ਹੈ ਯਾਰ ਕਿ ਦੋ ਦੋ ਟਕੇ ਮੇਂ ਬਿਕਤੀ ਥੀ ਉਨਕੀ ਔਰਤੇ। ਇੱਕ ਐਗਜ਼ਾਮਪਲ ਦੇਤਾ ਹੂੰ ਆਪਕੋ, ਕੰਗਨਾ ਰਣੌਤ ਨੇ ਏਕ ਬਜ਼ੁਰਗ ਮਹਿਲਾ ਕੇ ਉਪਰ ਇੱਕ ਕਮੈਂਟ ਕੀਆ ਔਰ ਕਮੈਂਟ ਬਹੁਤ। ਇਹ ਕਹਿੰਦਾ ਹੈ ਵੀ ਕੰਗਣਾ ਰਣੌਤ ਨੇ ਬਜ਼ੁਰਗ ਔਰਤਾਂ ਦੇ ਉੱਤੇ ਜੋ ਕਮੈਂਟ ਕੀਤਾ ਸੀ ਉਹਦੇ ਖਿਲਾਫ ਸਿੱਖ ਕਮਿਊਨਿਟੀ ਖੜੀ ਹੋ ਗਈ। ਹਰ ਸਿੱਖ ਭਾਈਚਾਰਾ ਚਾਹੇ ਵਿਦੇਸ਼ਾਂ ਵਿੱਚ ਬੈਠਾ ਹੈ, ਚਾਹੇ ਸਿੱਖੀ ਦੇ ਨਾਲ ਪਿਆਰ ਕਰਨ ਵਾਲਾ, ਅੰਦੋਲਨ ਦੇ ਨਾਲ ਪਿਆਰ ਕਰਨ ਵਾਲਾ ਹਰ ਇਨਸਾਨ ਕੰਗਣਾ ਰਣੌਤ ਦਾ ਵਿਰੋਧ ਕਰ ਰਿਹਾ ਵੀ ਤੁਸੀਂ ਕਿਉਂ ਨਹੀਂ ਕਰ ਰਿਹਾ, ਤੁਸੀਂ ਵੀ ਸੜਕਾਂ 'ਤੇ ਆਓ, ਤੁਸੀਂ ਵੀ ਯੋਗਰਾਜ ਸਿੰਘ ਦੇ ਪੁਤਲੇ ਫੂਕੋ ਜਾਂ ਕਿਸਾਨ ਅੰਦੋਲਨ ਦੇ ਵਿਰੋਧ ਵਿੱਚ ਤੁਸੀਂ ਵੀ ਪ੍ਰਵੋਕ ਹੋਵੋ, ਤੁਸੀਂ ਵੀ ਉਹਨਾਂ ਇਹ ਉਹਨਾਂ ਨੂੰ ਮਤਲਬ ਕਿ ਇੱਕ ਕਿਸਮ ਦਾ ਉਹਨਾਂ ਨੂੰ ਇਹ ਗੱਲ ਕਹਿ ਰਿਹਾ ਵੀ ਤੁਸੀਂ ਚੁੱਪ ਕਿਉਂ ਬੈਠੇ ਹੋ, ਜਦੋਂ ਕਿ ਇਹਦੇ 'ਚ ਦੋ ਫੈਕਟ ਨੇ। ਧਿਆਨ ਦੇਣ ਵਾਲੀ ਜਿਹੜੀ ਗੱਲ ਹੈ, ਕੰਗਣਾ ਰਣੌਤ ਨੇ ਜੋ ਗੱਲ ਕਹੀ ਉਹ ਗੱਲ ਬੇਬੁਨਿਆਦ ਹੈ, ਝੂਠ ਹੈ। ਉਹ ਮਾਤਾ, ਉਹ ਸਾਡੀਆਂ ਭੈਣਾਂ ਜਿਹੜੀਆਂ ਅੰਦੋਲਨ ਦੇ ਵਿੱਚ ਆ ਰਹੀਆਂ ਨੇ ਉਹ ਕਿਰਾਏ 'ਤੇ ਨਹੀਂ ਕੀਤੀਆਂ ਹੋਈਆਂ, ਉਹ ਕਿਸਾਨੀ ਦਾ ਪਰਿਵਾਰ ਦਾ ਦਰਦ ਰੱਖ ਕੇ ਆ ਰਹੀਆਂ ਨੇ। ਲੇਕਿਨ ਯੋਗਰਾਜ ਸਿੰਘ ਨੇ ਜਿਹੜੀ ਗੱਲ ਕਹੀ ਉਹ ਇਤਿਹਾਸਕ ਤੱਥ ਹੈ, ਉਹਨੂੰ ਕੋਈ ਵੀ ਹਿੰਦੂ ਵੀਰ ਬੁੱਧੀਜੀਵੀ ਜਾਂ ਕੋਈ ਵੀ ਧਰਮ ਦੀ, ਸਮਾਜ ਦੀ, ਇਤਿਹਾਸ ਦੀ ਸੋਝੀ ਰੱਖਣ ਵਾਲਾ ਝੁਠਲਾ ਨਹੀਂ ਸਕਦਾ। ਸਾਨੂੰ ਉਹਦਾ ਅਫਸੋਸ ਹੈ, ਉਹ ਮੁਗਲ ਕਾਲ ਦੇ ਵਿੱਚ ਜੋ ਹੋਇਆ ਉਹਦਾ ਸਾਨੂੰ ਸਾਰਿਆਂ ਨੂੰ, ਸਾਰੇ ਸਮਾਜ ਦੇ ਉੱਤੇ ਉਹ ਸ਼ਰਮਨਾਕ ਵਰਤਾਰਾ ਹੈ। ਲੇਕਿਨ ਇਸ ਇਨਸਾਨ ਦੀ ਮਾਨਸਿਕਤਾ ਦੇਖੋ ਤੁਸੀਂ ਵੀ ਇਹ ਜਿਹੜਾ ਇਹ ਹਿੰਦੂ ਭਾਈਚਾਰੇ ਨੂੰ ਭੜਕਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਅਤੇ ਇਹ ਗੱਲ ਕਹਿ ਰਿਹਾ ਵੀ ਕਿਸਾਨ ਅੰਦੋਲਨ ਦੇ ਵਿੱਚ ਬੈਡ ਐਲੀਮੈਂਟਸ ਜਿਹੜੇ ਨੇ ਉੱਥੇ ਕੰਮ ਕਰ ਰਹੇ ਨੇ, ਉੱਥੇ ਕਿਸਾਨ ਨਹੀਂ ਹੈਗੇ। ਇਹ ਅੱਗੇ ਜਾ ਕੇ ਇਹ ਵੀ ਗੱਲ ਕਹਿੰਦਾ ਹੈ, ਕਮੈਂਟ ਥਾ ਇਸਕੀ ਆਲੋਚਨਾ ਵੀ ਹੋ, ਹਮ ਲੋਗ ਵੀ ਜਾਗ ਜਾਓ, ਸੁਧਰ ਜਾਓ, ਲੋਗੋ ਕੇ ਬਹਿਕਾਵੇ ਮੇਂ ਮਤ ਆਓ, ਜਿਨ ਕੀ ਸਰਕਾਰੇ ਚਲੀ ਗਈ ਹੈ ਵੋ ਹਰ ਵੋ ਮੁਮਕਿਨ ਕੋਸ਼ਿਸ਼ ਕਰੇਂਗੇ ਕਿ ਵਾਪਸ ਵੋ ਸੱਤਾ ਮੇਂ ਆਏ, ਔਰ ਸੱਤਾ ਕੇ ਨਾਮ ਪੇ ਮਰਤਾ ਹਮੇਸ਼ਾ ਗਰੀਬ ਆਦਮੀ ਹੈ, ਔਰ ਸਬਸੇ ਜ਼ਿਆਦਾ ਤੁਮ ਮਰਤੇ ਹੋ ਕਿਉਂਕਿ ਤੁਹਾਰੇ ਅੰਦਰ 1% ਵੀ ਏਕਤਾ ਨਹੀਂ ਹੈ। ਤੁਮੇ ਪਤਾ ਹੈ ਪੰਜਾਬ ਕਾ ਕਿਸਾਨ ਪੂਰੇ ਇੰਡੀਆ ਕਾ ਸਬਸੇ ਰਿਚੇਸਟ ਕਿਸਾਨ ਹੈ, ਪਤਾ ਤੁਮ ਲੋਗ ਕੋ, ਨਹੀਂ ਪਤਾ ਹੋਗਾ ਨਾ।
पता करो इन चीजों को, फैक्ट को जानो, कितनी चीजें गवर्नमेंट ने प्रोवाइड करा रखी है, ना सिर्फ इस गवर्नमेंट ने, पुरानी गवर्नमेंट ने भी प्रोवाइड कराई होंगी। लेकिन ये क्या मुद्दा हुआ यार? और दिल्ली वालों तुम क्या यार, क्या लोग हो तुम? कोई भी तुम्हारे घर में कभी कोई रोड रोक के बैठ जाता है, कभी कुछ कोई कुछ करके बैठ जाता है, अब तुम्हारे बॉर्डर सील कर दिए, कल को तुम्हारी गलियां सील कर देंगे, तुम्हारा खाना पीना बंद कर देंगे, तुम क्या सोती रहते हो क्या? देखो ये दिल्ली की जनता नूं भी जिहड़ा प्रवोक कर रहा है, उन्होंने कह रहा है भी तुसी सिख जिहड़ा किसान अंदोलन किसान समाज अपने हक की मंग कर रहा है उहदा विरोध करो, जदों के समुची दिल्ली दे विचों बहु गिणती जिहड़ी दिल्ली का नागरिक है वह अज किसान अंदोलन के हक विच खड़ा है। वह कहिंदे ने असीं इंसानियत पहली बारी देखी है दिल्ली के बॉर्डर ते, किसान अंदोलन के रूप में असीं पहली बार देखिया भी इन्ना वड्डा इकट्ठ जिहड़ा वह किवें रल मिल करके आपस दे विच मुसलमान भाईचारा हिंदू भाईचारा सिख भाईचारा जाट भाईचारा हर वर्ग का उत्थे धीआं भैणां साडियां दिल्ली तो आ के सेवा करदियां ने, शाम नूं अपने घरे चलिया जांदियां ने। सो इहो जिहे जिहड़े लोग ने, मेरी बेनती है भी ये जिहड़ा बंदा है ये जिथे भी रहिंदा है जो भी इहदा टिकाणा है वह पता करके ते इहदे ते कानूनी कार्रवाई जरूर होनी चाहीदी है, क्योंकि इहो जिहे होर भी लोग ने जिहड़े समें समें सिर अगे आ के ते किसे कम्यूनिटी नूं जिहड़ा वह प्रवोक करते हैं उहदे उहनां नूं दंगे भड़काने की कोशिश करते हैं, उन्होंने जी है उन्होंने मानसिकता डिस्टर्ब करते हैं, गलत मैसेज उन्होंने दे करके ते समाज दे विच अशांति का माहौल जिहड़ा पैदा करना चाहते हैं। सो मैं इत्थे फिर दोहरा दिया, जिन्होंने वीडियो शुरू तो नहीं देखी वह दोबारा तुसी देख सकते हो कि यह जिहड़ा नौजवान है इन्हें बहुत ज़्यादा इहदी वीडियो जिहड़ी है सोशल मीडिया दे उत्ते वट्सएप दे विच तुसी एक तो ज़्यादा ग्रुप दे विच जां किसे नूं फॉरवर्ड नहीं कर सकते, क्योंकि बहुत ज़्यादा वह उन्हूं वायरल किया गया है। सो मेरी बेनती है कि इहदा जवाब मैं अपनी इस वीडियो दे विच इस नूं भी देना चाहना कि तू जिहड़ी गल कर रहा है कंगना रणौत वाली ते योगराज सिंह वाली, उहनां दे विच जमीन समान का फर्क है। योगराज सिंह ने इतिहासिक तत्थ कहे ने जो सच्चाई है, जो इतिहासिक तत्थ है उहदा सानू भी दुख है। मुगल काल दे विच हिंदू धीआं भैणां दे नाल जो हुंदा वरतारा रहा उहनूं कोई भी समाज का बुद्धिजीवी जिहड़ा समझदार मनुख है उह झुठला नहीं सकता। सिख कौम ने उस समय जो बहादुरी विखाई उहनूं भी असीं झुठला नहीं सकते। असीं ते आम जदों इहो जे माहौल का जिक्र हुंदा है ते आम ही असीं इह गल कहिंदे आ कि 84 दे विच दिल्ली दे विखे साडियां सिखां दीआं धीआं भैणां दी जिहड़ी बेपती होई है, जिहड़ी उदों की हकूमत ने उदों के जिहड़े वो लोग सन उन्हां नूं तुसीं कोई भी किस धर्म के नाल जोड़ोगे, वो जाहल अनपढ़ गवार वो संप्रदायिक लोग जिहड़े सन जिन्हां ने बेगुनाह धीआं भैणां दीआं इज्जतां बेपत कीतियां, जिन्हां ने गलां दे विच टायर पा पा के साड़े, असीं ते खुद अपने मूहों साडे ते होए जुल्म दा जिहड़ा उहदा असीं आप प्रचार करदे हां वी साडे नाल धक्का होया। मुगल काल दे विच हिंदू धर्म दे उत्ते बहुत वड्डे जुल्म होए ने, बहुत वड्डे धक्के होए ने। सो जिथे भी ये बंदा रहिंदा है इहदे घर तक पहुँच करो, इहनू बाहर कढ के इहनू समाज दे सामने इहदे तो जवाब मंगो इस गल दा भी तैनू किसने ये हक दिता है भी तू एक धर्म नू एक समुदाय नू इस तरह प्रवोक करके तू उन्हां नू सिख कौम दे प्रति या अंदोलन दे प्रति जिहड़ा तू भड़काउण दी कोशिश कर रहे हैं, तैनूं इह अधिकार किसने दिता है? वीडियो नू वध तों वध शेयर करो तां कि इहदा जवाब इहदे तक पहुँच जाए। वाहिगुरू जी का खालसा, वाहिगुरू जी की फतेह।